ਸਤਿ ਸ਼੍ਰੀ ਅਕਾਲ ਜੀ ਭਾਅ ਜੀ। ਸਤਿ ਸ਼੍ਰੀ ਅਕਾਲ ਜੀ। ਅੱਛਾ ਭਾਅ ਜੀ, ਗੱਲ ਹੈਗੀ ਆ ਕਿ ਮੈਂ ਆਇਆ ਸੀ 2006 ਦੇ ਵਿੱਚ ਨਾ ਸਟੂਡੈਂਟ ਵੀਜ਼ੇ ਤੇ। ਕਿਹੜੇ ਵੀਜ਼ੇ ਤੇ ਜੀ? ਸਟੂਡੈਂਟ ਵੀਜ਼ੇ ਤੇ। ਹਾਂਜੀ। ਤੇ ਨਾ ਉਸ ਤੋਂ ਬਾਅਦ ਮੈਂ ਇੱਥੇ ਸ਼ਾਦੀ ਕਰ ਲਿੱਤੀ, ਵੈਰੀ ਗੁੱਡ। ਹਾਂ, ਤੇ ਉਹ ਫੈਸਲਾ ਹੋਇਆ ਕਿ ਉਹਨਾਂ ਨੇ ਮੈਨੂੰ ਡਿਸਕ੍ਰਿਪਸ਼ਨ ਲੀਵ ਦੇ ਦਿੱਤੀ 3 ਸਾਲ ਦੀ। ਠੀਕ ਆ। ਠੀਕ ਹੈ, ਤੇ ਮੈਂ 3 ਸਾਲ ਤਕਰੀਬਨ ਪੂਰੇ ਹੁੰਦੇ ਪਏ, ਤੇ ਮੈਂ ਹੁਣ ਕੀ ਕੀ ਦਿਖਾਉਣਾ ਪਏਗਾ ਕਿ ਮੇਰੀ ਹੁਣ ਆਉਂਦੀ ਪਈ ਹੈ, ਐਕਸਟੈਂਸ਼ਨ ਆਉਂਦੀ ਪਈ ਹੈ। ਹਾਂ, 3 ਸਾਲ ਦਾ ਹੋਰ ਵਧਾਉਣਾ ਇਹਨਾਂ ਨੇ। ਮੈਨੂੰ ਕੀ ਕੀ ਡਾਕੂਮੈਂਟ ਦੌਰਾਨ ਉਹੀ ਦਿਖਾਉਣਾ ਪੈਣਾ ਜੋ ਤੁਸੀਂ ਪਹਿਲਾਂ ਦਿਖਾਇਆ ਸੀ ਕਿ ਤੁਸੀਂ ਸ਼ਾਦੀਸ਼ੁਦਾ ਹੈ, ਤੁਸੀਂ ਆਪਣੀ ਵਾਈਫ ਨਾਲ ਰਹਿ ਰਹੇ ਆ। ਹਾਂ, ਤੁਹਾਡੇ 'ਚ ਜਿਹੜਾ ਕੰਮ ਕਰਦਾ ਉਹਦੀ ਪੇ ਸਲਿੱਪਾਂ, ਬੈਂਕ ਸਟੇਟਮੈਂਟਾਂ ਵਗੈਰਾ, ਅੱਛਾ ਠੀਕ, ਉਹ ਦਿਖਾਓ ਜੀ। ਠੀਕ ਹੈ ਜੀ, ਬਹੁਤ ਮਿਹਰਬਾਨੀ। ਹੋਰ ਹਾਂ, ਇਹ ਦਿਖਾ ਦਿਓ 3 ਸਾਲਾਂ ਦਾ ਹੋਰ, ਅਤੇ ਫਿਰ ਤੁਸੀਂ ਪੱਕੇ ਹੋਵੋਗੇ ਜੀ 6 ਸਾਲਾਂ ਬਾਅਦ। ਮਿਹਰਬਾਨੀ, ਬਹੁਤ ਮਿਹਰਬਾਨੀ। ਨੋ ਪ੍ਰੋਬਲਮ ਜੀ, ਥੈਂਕ ਯੂ ਵੈਰੀ ਮੱਚ। ਅੱਜ ਇਹਨਾਂ ਨੂੰ ਡਿਸਕ੍ਰੈਸ਼ਨਰੀ ਲੀਵ ਮਿਲਦੀ ਹੈ ਕਿਉਂਕਿ ਕਈ ਬੰਦਿਆਂ ਨੂੰ ਜਦੋਂ ਇੱਥੇ ਓਵਰਸਟੇ ਹੋ ਜਾਂਦੇ ਜਾਂ ਤੁਸੀਂ ਹੋ ਜਾਂਦੇ, ਉਹਨਾਂ ਨੂੰ ਕਈ ਵਾਰੀ 3-3 ਸਾਲ ਦਾ ਵੀਜ਼ਾ ਲੱਗ ਜਾਂਦਾ। ਬਹੁਤ ਘੱਟ ਚਾਂਸ ਆ, ਆਮ ਤੌਰ 'ਤੇ ਤਾਂ ਇਹੀ ਕਹਿੰਦੇ ਕਿ ਤੁਸੀਂ ਇੰਡੀਆ ਜਾਓ। 3-3 ਸਾਲ ਦਾ ਵੀਜ਼ਾ ਦਿੰਦੇ, ਉਹਨੂੰ ਸਾਡੇ ਡਿਸਕ੍ਰੈਸ਼ਨਰੀ ਲੀਵ। ਆਪਣੇ ਬੰਦੇ ਸੋਚਦੇ ਹੀ 3 ਸਾਲ ਹੀ ਸਾਨੂੰ ਪੱਕੇ ਕਰ ਦੇਣਾ, ਪਰ ਇਹ ਨਹੀਂ ਹੁੰਦਾ 6 ਸਾਲ ਨਹੀਂ ਉਹ ਬੰਦਾ ਪੱਕਾ ਹੁੰਦਾ, 7 ਸਾਲਾਂ ਬਾਅਦ ਜਾ ਕੇ ਉਹਨੂੰ ਨੈਸ਼ਨੈਲਿਟੀ ਮਿਲਦੀ ਆ। ਸੋ ਉਹਦੇ ਵਿੱਚ ਇਹ ਚੀਜ਼ ਹੁੰਦੀ ਆ, ਦੈਟ ਡਿਸਕ੍ਰੈਸ਼ਨਰੀ ਲੀਵ ਇਜ਼ ਗੋਇੰਗ ਟੂ ਬੀ ਇਨਡੈਫਨਿਟ ਆਫਟਰ 6 ਈਅਰਸ। ਚਲੋ, ਉਹ ਜਿੱਦਾਂ ਆਮ ਤੌਰ 'ਤੇ ਬੰਦਾ ਵਿਆਹ ਦੇ ਵੀਜ਼ੇ 'ਤੇ ਆਉਂਦਾ ਜਾਂ ਔਰਤ, ਉਹਨੂੰ ਫਿਰ 2 ਸਾਲ ਲਈ ਹਾਂਜੀ ਹਾਂਜੀ ਕਰਨਾ ਪੈਂਦਾ ਨਾ, ਸੱਸ ਸਹੁਰੇ ਸਾਹਮਣੇ, ਪ੍ਰਾਹੁਣੇ ਸਾਹਮਣੇ, ਇੱਦਾਂ ਹਾਂਜੀ ਥੈਂਕ ਯੂ, ਯੂ ਆਰ ਦਾ ਰਾਈਟ, ਜੋ ਆਪਾਂ ਮਾਗਲੀ ਗਾਣਾ ਕੱਢੀ ਜਾਵੇ ਤਾਂ ਹਾਂਜੀ ਯੂ ਆਰ ਦਾ ਰਾਈਟ, ਉਹ 6 ਸਾਲ ਕਰਨੇ ਪੈਂਦੇ, ਉਹ ਟ੍ਰਿਪਲ ਹੋ ਜਾਂਦਾ, ਟਾਈਮਸ 300। ਸੋ ਡਿਸਕ੍ਰੈਸ਼ਨਰੀ ਲੀਵ ਇਕੁਅਲ ਮੈਰਿਜ ਵੀਜ਼ਾ ਟਾਈਮਸ 3, ਦ ਨਿਊ ਫਾਰਮੂਲਾ। ਸੋ ਉਹਦੇ ਵਿੱਚ ਆਈ 3 ਗੁਣਾ, ਇਹਦੇ ਵਿੱਚ ਹੁੰਦਾ 3 ਟਾਈਮਸ ਅ ਫਾਈਨ। ਹੁਣ ਅਸੀਂ